सत श्री अकाल जी। मेरा नाम कुलदीप कौर, ये मेरे मम्मी बलविंदर कौर। ये काफ़ी देर तो गोड्यां तो बड़े परेशान ਸੀਗੇ। ਇਹਨਾਂ ਦੇ ਗੋਡਿਆਂ ਦੇ ਵਿੱਚ ਇੰਨੀ ਕੁ ਦਿੱਕਤ ਸੀ ਕਿ ਇਹਨਾਂ ਤੋਂ ਉੱਠ ਕੇ ਚੱਲਣਾ ਫਿਰਨਾ, ਬਾਥਰੂਮ ਜਾਣਾ ਵੀ ਬਹੁਤ ਦਿੱਕਤ ਆ ਰਹੀ ਸੀਗੀ। ਤਕਰੀਬਨ ਮੰਜੇ ਤੇ ਹੀ ਹੁਣ ਬੈਠਣਾ ਪਸੰਦ ਕਰਦੇ ਸੀ ਵੀ ਮੇਰੇ ਤੋਂ ਨਹੀਂ ਤੁਰਿਆ ਫਿਰਿਆ ਜਾ ਰਿਹਾ ਇੰਨਾ ਜ਼ਿਆਦਾ। ਸਾਡੇ ਚੰਡੀਗੜ੍ਹ ਵਿੱਚ ਨੋਨ ਸੀ ਤੇ ਉਹਨਾਂ ਨਾਲ ਅਸੀਂ ਗੱਲ ਕੀਤੀ ਵੀ ਇਹਨਾਂ ਦੇ ਮੰਮੀ ਦੇ ਗੋਡਿਆਂ ਦੀ ਪਰੇਸ਼ਾਨੀ ਬਹੁਤ ਜ਼ਿਆਦਾ ਵੱਧ ਗਈ ਹੋਈ ਹੈ, ਬਹੁਤ ਜ਼ਿਆਦਾ ਤੰਗ ਗੋਡਿਆਂ ਤੋਂ। ਤਾਂ ਉਹਨਾਂ ਨੇ ਸਾਨੂੰ ਕਿਹਾ ਤੁਸੀਂ ਇੱਥੇ ਚੰਡੀਗੜ੍ਹ ਆਓ, ਇਹਨਾਂ ਨੂੰ ਲੈ ਕੇ ਆਓ, ਦਿਖਾਓ। ਅਸੀਂ ਇੱਥੇ ਚੰਡੀਗੜ੍ਹ ਆਏ, ਇਹ ਹਸਪੀਟਲ ਦੇ ਵਿੱਚ ਪਹੁੰਚੇ। ਅਸੀਂ ਡਾਕਟਰ ਸਾਹਿਬ ਨੂੰ ਮਿਲੇ, ਡਾਕਟਰ ਸਾਹਿਬ ਨੂੰ ਦੱਸਿਆ। ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਗੋਡਿਆਂ ਦੇ ਵਿੱਚ ਬਹੁਤ ਹੀ ਪ੍ਰੋਬਲਮ ਆ, ਪਰ ਘਬਰਾਓ ਨਹੀਂ, ਠੀਕ ਹੋ ਜਾਏਗੀ। ਸਿਰਫ 1 ਮਹੀਨੇ ਤੋਂ ਬਾਅਦ ਇਹ ਵਧੀਆ ਚੱਲਣ ਫਿਰਨਗੇ, ਕੋਈ ਦਿੱਕਤ ਨਹੀਂ ਰਹੇਗੀ ਪਹਿਲਾਂ ਵਾਂਗੂ, ਜੋ ਪਹਿਲਾਂ ਜਿੱਦਾਂ ਚੱਲਦੇ ਫਿਰਦੇ ਸੀਗੇ। ਸਾਨੂੰ ਇਹ ਸੁਣ ਕੇ ਬੜੀ ਖੁਸ਼ੀ ਹੋਈ ਵੀ ਚਲੋ ਇਹ ਆਪਣੇ ਆਪ ਤੇ ਹੋ ਜਾਣਗੇ, ਆਪਣਾ ਬਾਥਰੂਮ ਵਗੈਰਾ ਜਾ ਸਕਣਗੇ, ਆਪਣਾ ਕੰਮ ਆਪ ਕਰ ਸਕਣਗੇ। ਪਹਿਲਾਂ ਸਾਡੇ ਮਨ 'ਚ ਡਰ ਸੀ ਵੀ ਗੋਡਿਆਂ ਦਾ ਆਪਰੇਸ਼ਨ ਕਰਾਉਣ ਨਾਲ ਬਹੁਤ ਦਰਦ ਹੁੰਦੀ ਆ, ਬਹੁਤ ਜ਼ਿਆਦਾ ਤੰਗ ਰਹਿਣਗੇ, ਪਰੇਸ਼ਾਨ ਹੋਣਗੇ। ਪਰ ਡਾਕਟਰ ਸਾਹਿਬ ਨੇ ਦੱਸਿਆ ਵੀ ਇਦਾਂ ਦੀ ਕੋਈ ਗੱਲ ਨਹੀਂ। ਅੱਜ ਕੱਲ੍ਹ ਜਿਹੜੀ ਨਵੀਂ ਤਕਨੀਕ ਆਈ ਉਹਦੇ ਵਿੱਚ ਇਦਾਂ ਕੋਈ ਪਰੇਸ਼ਾਨੀ ਨਹੀਂ ਆਉਂਦੀ। ਸਿਰਫ 1 ਦਿਨ ਦੀ ਪਰੇਸ਼ਾਨੀ ਆਈ ਆ, ਉਸ ਤੋਂ ਬਾਅਦ ਸਾਨੂੰ ਕੋਈ ਪਰੇਸ਼ਾਨੀ ਨਹੀਂ ਆਈ। ਫਿਜ਼ੀਓਥੈਰੇਪੀ ਹੋ ਰਹੀ ਹੈ 3 ਟਾਈਮ। ਹੁਣ ਮੰਮੀ ਸਾਡੇ ਬੜੇ ਸੋਹਣੇ ਬੈਠਦੇ ਆ, ਵਾਕਰ ਨਾਲ ਚੱਲਦੇ ਆ, ਉੱਠਦੇ ਬੈਠਦੇ, ਪਾਸਾ ਲੈਂਦੇ, ਕੋਈ ਪਰੇਸ਼ਾਨੀ ਨਹੀਂ ਹੈਗੀ ਇਹਨਾਂ ਨੂੰ। ਡਾਕਟਰ ਸਾਹਿਬ ਨੇ ਵੀ ਚਲਾ ਕੇ ਦੇਖਿਆ, ਅਸੀਂ ਖੁਦ ਵੀ ਇਹਨਾਂ ਨੂੰ ਰੋਜ਼ ਚਲਾਉਂਦੇ, 3 ਟਾਈਮ ਚਲਾਉਂਦੇ ਇਹਨਾਂ ਨੂੰ। ਲੱਤਾਂ ਬੜੀਆਂ ਸੋਹਣੀਆਂ ਲਮਕਾ ਕੇ ਬੈਠ ਜਾਂਦੇ ਆ। ਡਾਕਟਰ ਸਾਹਿਬ ਨੇ ਇਹ ਵੀ ਕਿਹਾ ਵੀ ਇਹ ਚੌਂਕੜੀ ਮਾਰ ਕੇ ਵੀ ਬੈਠ ਸਕਦੇ ਆ, ਇਹਨਾਂ ਦੇ ਗੋਡੇ ਇੱਦਾਂ ਵਾ ਚੌਂਕੜੀ ਮਾਰ ਕੇ ਬੈਠ ਸਕਦੇ ਆ, ਵੀ ਇਹਨਾਂ ਨੂੰ ਚੌਂਕੜੀ ਮਾਰਨ 'ਚ ਵੀ ਕੋਈ ਦਿੱਕਤ ਨਹੀਂ ਆਏਗੀ। ਸਟਾਫ ਬਹੁਤ ਵਧੀਆ, ਪੂਰੀ ਕੇਅਰ ਕਰ ਰਿਹਾ ਸਟਾਫ। ਇਹ ਨਹੀਂ ਵੀ ਲਾਪਰਵਾਹੀ, ਕੋਈ ਲਾਪਰਵਾਹੀ ਨਹੀਂ ਕਰ ਰਿਹਾ ਸਟਾਫ। ਸਾਰਾ ਖਾਣਾ ਪੀਣਾ ਰਹਿਣਾ ਬਹੁਤ ਵਧੀਆ ਅਰੇਂਜਮੈਂਟ ਹੈ ਸਾਰਾ ਇੱਥੋਂ ਦਾ। ਅਸੀਂ ਤਾਂ ਇਹ ਚਾਹਾਂਗੇ ਵੀ ਜਿਹਨੂੰ ਵੀ ਇਹ ਪ੍ਰੋਬਲਮ ਆ ਉਹ ਇੱਥੋਂ ਆ ਕੇ ਜ਼ਰੂਰ ਕਰਾਉਣ ਆਪਣਾ ਟ੍ਰੀਟਮੈਂਟ, ਕਿਉਂਕਿ ਇੱਥੋਂ ਦਾ ਮੈਨੂੰ ਬਹੁਤ ਵਧੀਆ ਲੱਗਾ ਇਹ ਕਰਵਾ ਕੇ। ਮੇਰੇ ਮਨ ਨੂੰ ਤਸੱਲੀ ਹੋਈ ਆ ਵੀ ਮੇਰੇ ਮੰਮੀ ਜੀ ਠੀਕ ਹੋ ਗਏ। ਜਿੱਦਾਂ ਮੇਰੇ ਮਨ 'ਚ ਡਰ ਸੀ, ਮੈਂ ਡਰਦੀ ਡਾਕਟਰ ਦੇ ਕੋਲ ਲੈ ਕੇ ਜਾਂਦੀ ਸੀ, ਉਹ ਪੇਨ ਕਿਲਰ ਦੇ ਦਿੰਦੇ ਸੀ, ਉਹ ਆਪਰੇਸ਼ਨ ਕਰਨ ਲਈ ਕਹਿੰਦੇ ਸੀ, ਪਰ ਮੈਂ ਡਰਦੀ ਸੀ ਆਪਰੇਸ਼ਨ ਕਰਾਉਣ ਤੋਂ। ਪਰ ਮੇਰਾ ਡਰ ਇੱਥੇ ਆ ਕੇ ਦੂਰ ਹੋਇਆ। ਮੈਂ ਬਹੁਤ ਸਾਰੇ ਪੇਸ਼ੈਂਟ ਨੂੰ ਦੇਖਿਆ ਇੱਥੇ, ਉਹ ਚੌਥੇ ਪੰਜਵੇਂ ਦਿਨ ਮੈਂ ਇੱਕ ਪੇਸ਼ੈਂਟ ਨੂੰ ਆਪਣੇ ਅੱਖੀਂ ਦੇਖਿਆ, ਚੌਥੇ ਪੰਜਵੇਂ ਦਿਨ ਉਹ ਸਟਿੱਕ ਨਾਲ ਚੱਲ ਪਿਆ ਸੀ। ਦੂਸਰੇ ਦਿਨ ਉਹ ਵਾਕਰ ਨਾਲ ਚੱਲਿਆ, 3 ਦਿਨ ਵਾਕਰ ਨਾਲ, ਚੌਥੇ ਦਿਨ ਉਹ ਸਟਿੱਕ ਨਾਲ ਚੱਲਿਆ। ਡਾਕਟਰ ਗਿੱਲ ਦਾ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹੌਸਲਾ ਵਧਾਇਆ, ਮੈਨੂੰ ਇਸ ਚੀਜ਼ ਲਈ ਕਿਹਾ ਅਤੇ ਮੈਂ ਆਪਣਾ ਮੰਮੀ ਦਾ ਆਪਰੇਸ਼ਨ ਕਰਾ ਪਾਈ। ਉਹਨਾਂ ਦੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ।